ਸਤਿ ਸ਼੍ਰੀ ਅਕਾਲ ਜੀ, ਐਗਰੋਨੈਸਟ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਜੀ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਨਰਮੇ ਦੀ ਫਸਲ ਬਾਰੇ। ਇਹਦੇ ਵਿੱਚ ਇੱਕ ਸੁੰਡੀ ਬੜੀ ਹੀ ਖਤਰਨਾਕ ਹੈ, ਜਿਹਦੇ ਕਰਕੇ ਆਪਣੇ ਨਰਮੇ ਦੀ ਫਸਲ ਘੱਟ ਹੁੰਦੀ ਹੈ। ਇਸ ਸੁੰਡੀ ਦਾ ਨਾਮ ਹੈ ਤੰਬਾਕੂ ਦੀ ਸੁੰਡੀ। ਇਹ ਜਿਹੜੀ ਸੁੰਡੀ ਹੈ ਉਹ ਪੱਤੇ ਦੇ ਹਰੇ ਭਾਗ ਨੂੰ ਖਤਮ ਕਰ ਦਿੰਦੀ ਹੈ ਅਤੇ ਬਾਅਦ 'ਚ ਵੱਡੀ ਹੋ ਕੇ ਪੱਤਿਆਂ ਦੇ ਵਿੱਚ ਵੱਡੇ ਵੱਡੇ ਮੋਰੇ ਕਰ ਦਿੰਦੀ ਹੈ। ਜੇ ਕਈ ਦੇਰ ਤੱਕ ਆਪਣੀ ਫਸਲ ਦੇ ਵਿੱਚ ਰਹੇ ਤਾਂ ਆਪਾਂ ਦੇਖਦੇ ਹਾਂ ਕਿ ਜਿਹੜੀ ਆਪਣੇ ਪੌਦਾ ਹੈ ਉਹ ਬਿਨਾਂ ਪੱਤਿਆਂ ਤੋਂ ਅਤੇ ਬਿਨਾਂ ਟਿੰਡਿਆਂ ਤੋਂ ਰਹਿ ਜਾਂਦਾ ਹੈ, ਜਿਹਦੇ ਕਰਕੇ ਆਪਣੇ ਟਿੰਡੇ ਵੀ ਘੱਟ ਬਣਦੇ ਨੇ। ਅਤੇ ਇਹਦੇ ਬਚਾਅ ਵਾਸਤੇ ਆਪਾਂ ਕੀ ਕਰਨਾ, ਇਹਦੇ ਬਚਾਅ ਵਾਸਤੇ ਕਵਿਨਲਾ ਫੋਸ 800 ml 150 ਲੀਟਰ ਪਾਣੀ ਦੇ ਵਿੱਚ ਪਾ ਕੇ ਇੱਕ ਕਿੱਲੇ ਦੇ ਵਿੱਚ ਛਿੜਕਾਅ ਕਰਨਾ। ਜੇ ਤੁਹਾਡੀ ਕੋਈ ਹੋਰ ਕੁਐਰੀ ਪਸ਼ੂਆਂ ਜਾਂ ਫਸਲਾਂ ਸੰਬੰਧਿਤ ਹੋਵੇ ਸਾਡੀ ਐਗਰੋਨੈਸਟ ਐਪਲੀਕੇਸ਼ਨ 'ਤੇ ਪੋਸਟ ਕਰੋ, ਸਾਡੀ ਟੀਮ ਤੁਹਾਨੂੰ ਛੇਤੀ ਤੋਂ ਛੇਤੀ ਉਹਦਾ ਹੱਲ ਪ੍ਰੋਵਾਈਡ ਕਰਾਊਗੀ। ਇਹੋ ਜਿਹੀ ਹੋਰ ਵੀਡੀਓਜ਼ ਲਈ ਸਾਡੇ ਐਗਰੋਨੈਸਟ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।